बिस्मिल्लाह रहमान रहीम, अस्सलाम वालेकुम दोस्तों, मैं हूं आपका मेज़बान बकास से नुमाई फन मैगजीन से एक बार फिर आपकी खिदमत में हाजिर हूं। और इस समय मौजूद हूं एक ही बहुत ही अच्छे और बहुत ही प्यारे हमारे भाई हैं, बिज़नेस आइकन भी हैं और माशाल्लाह से इनको 50 साल हो गए हैं अपने बिज़नेस में। और माशाल्लाह से रिसेंटली इन्होंने अपनी छत का जोन सा है वो शुरू की थी, ये जहाँ पर मैं मौजूद हूँ। तो इनकी पुरानी छत है वो रैम रोड के ऊपर ही है। और अपना और ये दूसरी छत जो उनसे ये उस्ताद बहुताहर शरीफ आखिर वाले के साथ ही है, पास ही है। और ये उस्ताद बहुताहर शरीफ आखिर पार्टी के जो उनसे हैं वो जी एक कारकुन है समझ ले के। और माशाल्लाह से जैसे ही इन्होंने अपनी छत मसलन ओपन की और साथ ही ये जो उनसे जितनी भी सारी कहानी है जी इनके अपना मरूफ भाई के जो उनसे है ना वो ज़ुबानी सुनेंगे इंशाल्लाह। और आपको इनके कबूतरों का शौक करवाता हूँ मैं। और माशाल्लाह से आप देख रहे होंगे कि इनके मसलन जानवर काफ़ी माशाल्लाह से खूबसूरत भी हैं। और एक बड़ी बात बताता चलूँ कि जो उनसे ये कैबिन बने हुए ना, जो उनसे इन्होंने ये सेटअप बनाया हुआ है, इसमें आप कलर देख रहे होंगे, एक येलो है और एक अपना पिंक टाइप सा है, डार्क पिंक। और इसका मकसद, इसका पर्पस कलर को देने का ये है कि जी कबूतर जो उनसे हम अपने खाने ना भूलें, येलो वाले जो खाने हैं वो, ताकि कबूतर जो जोड़े लगे हुए हैं उनको पता लगे कि जी यही हमारे खाने हैं। और ये साथ ही आप देखते हैं दूसरा कलर है, ये बड़ी अच्छी एक चीज़ है कि जी अपना कबूतर को जो सा पता हो कि जी मेरा खाना कौन सा, वो दूसरे खाने में ना घुसने की कोशिश करे, इसलिए इनको कलर दे दिए गए हैं। वालेकुम अस्सलाम नईम खान, डेरा गाजी खान से हमारे बहुत ही प्यारे भाई नईम खान। नईम खान जी क्या हाल है आपके, ठीक हैं आप? आ जाए दो भाई, बल्कि इधर ही खड़े थे अंदर वो जी। माशाल्लाह से हमारे साथ मौजूद हैं उस्ताद मरूफ बलोच। मरूफ भाई कैसे हैं आप जी? वालेकुम अस्सलाम मरूफ भाई, कैसे ठीक ठाक हैं? मरूफ भाई मैं तो खुद अपने मुंह से पहले बताने लगा था कि जी माशाल्लाह से जैसे ही आपने छत ओपन की थी और साथ ही आपने माशाल्लाह से आपने चैम्पियन मसलन यहाँ से छत से काफ़ी बाजियाँ भी जीती हैं और टूर्नामेंट्स में काफ़ी पोजिशन ली हैं, वो आप जो सी है वो अपने मुंह से बताएंगे ताकि लोगों को जो सा वो आप खुद ही बताएं जी कि आपकी क्या क्या पोजिशन थी, क्या हिसाब था? अल्लाह का शुक्र है जी, और मैं साहब का शिकायत जी बिल्कुल, और बहुत अच्छी पार्टी है मेरी जी जी। तो मेरे उस्ताद का मेरे जो दोस्त हैं जिन्हें मलिक जमशेद साहब जी जी, उस्ताद अशरफ साहब जी जी, मलिक वसीम साहब जी, ये जो मेरे इतने दोस्त हैं बड़े शफकत और प्यार करने वाले हैं बिल्कुल। मैं परिंदे रखे थे, उस तो बाद छत बनाई, टूर्नामेंट सिर के उत्ते आ गया बच्चों का जी बिल्कुल। उस्ताद उन्होंने मैंने कहा कबूतर एक बार मड़ाओ, कोई गल नहीं अल्लाह पाक पता देने वाला बिल्कुल। एक महीना सानू होया सी इत्थे आके कबूतर रखे जी जी, अभी बच्चे उड़ाना शुरू कर दिए, अज होर कल होर कोई मामला बेहतर हो गया जी जी। कह मैं नहीं समझता ना मेरी कोई फनकारी है ना मेरे परिंदे की फनकारी है बिल्कुल। मैं यही कह रहा कि मेरे उस्ताद दी दुआवां सी बिल्कुल, मैं उन्हां दा अलहम्दुलिल्लाह हुक्म मन्निया तो मैं बिस्मिल्ला पढ़ के कबूतर उड़ाते, अल्लाह ताला ने मैनू ये पोजिशन दे दी, फर्स्ट पोजिशन दे माशाल्लाह।
ਪਹਿਲੇ ਦਿਨ ਅਸੀਂ 23ਵੇਂ ਨੰਬਰ ਦੇ ਉੱਤੇ ਸੀਗੇ, ਸਾਡੇ ਦੋ ਤਿੰਨ ਬੱਚੇ ਨਹੀਂ ਸੀ ਆਏ ਹੈ ਜੀ ਜੀ, ਓਵਰ ਟਾਈਮ ਤੋਂ ਬੈਠੇ ਜਾ ਕੇ ਤੇ ਸਾਨੂੰ ਟੂਰਨਾਮੈਂਟ ਕਮੇਟੀ ਨੇ ਕਿਹਾ ਕਿ ਤੁਸੀਂ ਉੱਡਣਾ। ਹਾਂਜੀ, ਅਸੀਂ ਉਹਨਾਂ ਨੂੰ ਕਿਹਾ ਕਿ ਕਿਹਾ ਅਸਮਾਨ ਜਲਾਲ ਬਾਈ ਭਾਈ ਨੇ ਕਿਹਾ, ਤੇ ਮੈਂ ਉਹਨਾਂ ਨੂੰ ਕਿਹਾ ਕਿ ਜੀ ਅੱਲਾ ਦੀ ਰਹਿਮਤ ਨਾਲ ਅਸੀਂ ਛੱਡੇ ਆ, ਅਸੀਂ ਤਾਂ ਅੱਲਾ ਦੇ ਸਹਾਰੇ ਛੱਡੇ ਆ, ਕੋਈ ਇਹ ਚੀਜ਼ਾਂ ਕੋਈ ਨਹੀਂ ਸ਼ੌਕ ਕਰਾਂਗੇ। ਹਾਂਜੀ, ਤੇ ਅਲਹਮਦੁਲਿਲਾ ਦੂਸਰੇ ਦਿਨ ਅਸੀਂ ਪੂਰੀ ਲਾਹੌਰ ਨਾਲੋਂ ਵਿਨਰ, ਜਿੰਨੀਆਂ ਸਾਡੀਆਂ 62-63 ਛੱਟਾਂ ਸੀਗੀਆਂ ਉਹਨਾਂ ਨਾਲੋਂ ਵਿਨਰ ਵੀ ਬੈਠੇ ਉਸ ਦਿਨ, ਔਰ ਅਸੀਂ ਤਕਰੀਬਨ ਤੀਸਰੇ ਜਾਂ 5ਵੇਂ ਨੰਬਰ ਦੇ, ਮੈਨੂੰ ਲਮਸਮ ਯਾਦ ਨਹੀਂ ਜੀ ਜੀ। ਫਿਰ ਜਿਹੜਾ ਲਾਸਟ ਦਿਨ ਸੀਗਾ ਉਸ ਦਿਨ ਵੀ ਅਸੀਂ ਸਾਰੇ ਛੱਤਾਂ ਵਿਨਰ ਵੀ ਕਰਕੇ ਬੈਠੇ, ਔਰ ਜਿਹੜੀ ਅਸੀਂ ਉਹ 5ਵੇਂ ਨੰਬਰ ਵਾਲੀ ਲੀਡ ਸੀਗੀ ਅਸੀਂ ਉਹ ਵੀ ਅੱਲਾ ਤਾਲਾ ਨੇ ਇਸ ਤਰੀਕੇ ਨਾਲ ਜੀ ਅੱਲਾ ਤਾਲਾ ਨੇ ਨਸੀਬ ਕੀਤਾ ਜੀ। ਤੇ ਜਦੋਂ ਫਿਰ ਇਹ ਜਾ ਕੇ ਅਸੀਂ ਬੈਠੇ ਤੇ ਦੇਖੋ ਜੀ, ਕਹਿੰਦੇ ਆ ਕਿ ਜਿਹਦੀ ਮਾਂ ਭਾਵੇਂ ਜੀ ਲੋਕਾਂ ਲਈ ਜ਼ਮਾਨੇ ਲਈ ਜਿੱਦਾਂ ਦੀ ਮਰਜ਼ੀ ਹੋਵੇ, ਜਿਹੜੀ ਮਾਂ ਬਾਪ ਦੀ ਦੁਆ ਨਾ ਜੀ, ਬਿਲਕੁਲ ਬਿਲਕੁਲ, ਔਲਾਦ ਦੀ ਪੀਰ ਤੋਂ ਵੀ ਵੱਧ ਆ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਮੇਰੇ ਮੈਨੂੰ ਬਜ਼ੁਰਗਾਂ ਨੇ ਉਦੋਂ ਕਿਹਾ ਕਿ ਇਹ ਇਫਤਤਾਹ ਹੋ ਗਈ ਹੈ ਇਨਸ਼ਾਅੱਲਾ ਤਾਲਾ ਜੀ ਜੀ। ਬਾਬੂ ਜੀ ਨੇ ਕਿਹਾ ਕਿ ਪਾਰਟੀ ਦੇ ਵਿੱਚ ਸਾਡਾ ਜਿਹੜਾ ਹੁਣ ਨਾ ਜੀ ਅੱਲਾ ਖੈਰ ਕਰੇਗਾ, ਅੱਲਾ ਪੋਜੀਸ਼ਨ ਦੇਗਾ ਜੀ। ਬਿਲਕੁਲ ਉਸੇ ਤਰੀਕੇ ਨਾਲ ਮੇਰੀ ਹੀ ਛੱਤ ਆ ਮਤਲਬ ਜਮਸ਼ੇਦ ਵਾਲੀ ਜੀ ਜੀ, ਸਾਸੀ ਨਾਮ ਲੈਦਾ ਲੈਦਾ ਹੈ, ਪਰ ਸਾਡੀ ਜਿਹੜੀ ਵੀ ਜਗ੍ਹਾ ਦੇ ਉੱਤੇ ਵਜੂਦ ਇੱਕੋ ਹੀ ਹੈ ਸਾਡਾ। ਬਿਲਕੁਲ ਬਿਲਕੁਲ, ਉਹ ਫਿਰ ਸਾਡੀ ਛੱਤ ਨੇ ਅਲਹਮਦੁਲਿਲਾ ਪੂਰੇ ਲਾਹੌਰ ਦੇ ਵਿੱਚ ਕੀ ਪੂਰੀ ਦੁਨੀਆ 'ਚ ਪੂਰੇ ਪਾਕਿਸਤਾਨ 'ਚ ਪਤਾ ਲੱਗ ਗਿਆ ਬਿਲਕੁਲ, ਕਿ ਜਿਹੜੀਆਂ ਉਹਨਾਂ ਨੇ ਅੱਲਾ ਤਾਲਾ ਨੇ ਉਹਨਾਂ ਨੂੰ ਇੱਜ਼ਤ ਦਿੱਤੀ। ਬਿਲਕੁਲ ਬਿਲਕੁਲ, ਅਸੀਂ ਤਾਂ ਨਹੀਂ, ਅੱਲਾ ਦਾ ਸ਼ੁਕਰ ਹੈ ਜੀ, ਬਕਾਇਆ ਇਹ ਆਨਣ ਫਾਨਣ ਪ੍ਰੋਗਰਾਮ ਬਣਿਆ ਜੀ। ਹਾਂਜੀ ਬਿਲਕੁਲ, ਅਚਾਨਕ ਹੀ ਹਾਂਜੀ ਜੀ ਜੀ ਜੀ, ਬੜਾ ਹੱਕ ਛੱਤਦਾ ਸੀ, ਤਾਂ ਇਨਸ਼ਾਅੱਲਾ ਤਾਲਾ ਜਦੋਂ ਕਰਾਂਗੇ ਬਿਲਕੁਲ ਬਿਲਕੁਲ, ਉਸ ਟਾਈਮ ਆਪਣੇ ਉਸਤਾਦ ਦਾ ਕਰਾਮ ਨੂੰ ਸਾਰਿਆਂ ਨੂੰ ਜੀ ਜੀ ਤਾਂ ਕਹਿ ਲਓ ਕਿ ਸਾਨੂੰ ਕੰਮ ਹਾਂਜੀ, ਤੇ ਇਹਨਾਂ ਦੀ ਮਿਹਰਬਾਨੀ ਇਹਨਾਂ ਨੂੰ ਟਾਈਮ ਦੇਤਾ ਜੀ ਜੀ, ਤੇ ਇਹ ਤਸ਼ਰੀਫ ਲੈ ਤੇ ਸਾਡੇ ਕੋਲ ਇਹਨਾਂ ਨੇ ਕਿਹਾ ਜੀ ਜੀ ਸਾਰਾ ਤੁਹਾਡੀ ਮੁਹੱਬਤ ਚਲਾਈਏ ਜੀ। ਹਾਂਜੀ, ਇਹ ਤਾਂ ਸਭ ਤੁਹਾਡੀ ਮੁਹੱਬਤ ਹੈ ਮਧੂਬ ਭਾਈ, ਕਿਉਂਕਿ ਮਾਸ਼ਾਅੱਲਾ ਤੁਹਾਡੀ ਇੱਕ ਤਾਂ ਆਦਤ ਬੜੀ ਅੱਛੀ ਹੈ, ਇੱਕ ਤੁਸੀਂ ਬਹੁਤ ਹੀ ਮਹਿਮਾਨ ਨਵਾਜ਼ ਬੰਦੇ ਜੇ, ਉੱਤੋਂ ਦੀ ਮਾਸ਼ਾਅੱਲਾ ਜੀ ਬਿਜ਼ਨਸ ਆਈਕਨ ਜੀ ਜੇ ਤੁਸੀਂ ਹੈਗੇ ਜੀ, 50 ਸਾਲ ਤੋਂ ਮਾਸ਼ਾਅੱਲਾ ਤੁਹਾਡਾ ਆਪਣਾ ਕੰਮ ਹੈ, ਤੇ ਜ਼ਰਾ ਸ਼ੌਕ ਵੀ ਕਰਾਓ। ਹਾਂਜੀ, ਕਿ ਸ਼ੌਕ ਕਰਵਾ ਰਹੇ ਆ ਜੀ, ਆਡੀਅנס ਤੁਹਾਨੂੰ ਦੇਖਣ ਦੀ ਹੈ ਕਾਫੀ। ਹਾਂਜੀ ਜੀ, ਬਹੁਤਾ ਸ਼ਰੀਫ ਸਾਹਿਬ ਦੇ ਘਰ ਦੇ ਪਰਿੰਦੇ ਆ ਜੀ ਜੀ ਜੀ। ਹਾਂ ਜੀ, ਉਹਨਾਂ ਦੇ ਹੀ ਜਾਨਵਰ ਆ ਜੀ ਇੱਥੇ ਪਿੰਡ ਦੇ, ਮੈਂ ਤਾਂ ਅੱਗੇ ਤੁਹਾਨੂੰ ਦੱਸਿਆ ਕਿ ਜੀ ਉਹਨਾਂ ਦੇ ਘਰ ਦੇ ਹੀ ਸਾਰੇ ਪਰਿੰਦੇ ਆ। ਬਿਲਕੁਲ ਬਿਲਕੁਲ, ਠੀਕ ਆ, ਗੁਸਤਾਦ ਉਹਨਾਂ ਦੇ ਆ ਜੀ ਜੀ, ਉਹਨਾਂ ਦੇ ਹੈਗੇ ਪਰਿੰਦੇ ਉਹਨਾਂ ਦੇ। ਆਪਣਾ ਨੇਮ ਭਾਈ ਮਤਲਬ ਨੇਮ ਸੀ ਮਡਵਾਲ ਜੀ, ਉਹ ਆਪਕੋ ਭਾਈ ਜੀ ਸਲਾਮ ਕਹਿ ਦੇ। ਵਾਲੇਕੁਮ ਸਲਾਮ ਜੀ, ਬਹੁਤ ਪਿਆਰ ਵਾਲੇ ਜੀ ਆ ਜੀ। ਬਿਲਕੁਲ ਬਿਲਕੁਲ ਬਿਲਕੁਲ, ਮਾਸ਼ਾਅੱਲਾ ਜੀ, ਫੋਨ ਤੇ ਬੜੀ ਮੁਲਾਕਾਤ ਉਹਨਾਂ ਨਾਲ ਹੈਲੋ ਹੈਲੋ ਰਹਿੰਦੀ ਹੈ। ਬਿਲਕੁਲ ਬਿਲਕੁਲ ਜੀ, ਬਿਲਕੁਲ ਇਸੇ ਤਰ੍ਹਾਂ ਹੀ ਹੈ, ਉਹਨਾਂ ਦੀ ਜ਼ਿਆਰਤ ਕਰਨ ਨੂੰ ਬਹੁਤ ਦਿਲ ਕਰਦਾ ਜੀ। ਲੋ ਜੀ, ਇਹ ਵੀ ਬਾਊ ਜੀ ਹੀ ਘਰ ਦਾ ਪੁੱਤਰ ਆ ਜੀ, ਠੀਕ, ਨਾਮ ਤਾਂ ਮੈਂ ਕਿਸੇ ਦਾ ਨਹੀਂ ਲਾਂਗਾ ਜੀ ਕਿ ਇਹ ਸਲਾਰਾ ਜਾਂ ਇਹ ਫਲਾਨਾ ਜੀ, ਇਹ ਬੜੀ ਹੈ, ਬਸ ਮੈਂ ਤਾਂ ਉਹਨਾਂ ਨੂੰ ਕਿਹਾ ਵਾ ਉਹ ਵੀ ਤਸ਼ਰੀਫ ਲੈ ਆਉਂਦੇ ਆ। ਬਿਲਕੁਲ ਬਿਲਕੁਲ, ਫਿਰ ਬਕਾਇਆ ਉਹਨਾਂ ਦੇ ਹੱਥ ਦੇ ਵਿੱਚ ਉਹ ਦੱਸਣਗੇ ਕਿ ਕੀ ਚੀਜ਼ ਹੈ, ਠੀਕ ਹੈ। ਬਿਲਕੁਲ, ਇੱਕ ਮੇਰੇ ਸ਼ੌਪ ਦੇ ਸਾਰੇ ਹੁਣ ਅੱਜ ਕੱਲ ਜੀ ਝਾੜੋ ਬਹੁਤ ਲੰਮੀ ਹੈ ਜੀ। ਬਹਰਹਾਲ ਮੈਂ ਥੋੜਾ ਜਿਹਾ ਗੱਲ ਚ ਮਾਰਜਨ ਰੱਖਦੇ ਹਾਂ, ਦੱਸ ਰਿਹਾ ਕਿ ਤਕਰੀਬਨ ਕੋਈ 35-40 ਸਾਲ, ਕਿਉਂਕਿ 35-40 ਸਾਲ ਤੋਂ ਮੇਰੇ ਇੱਕ ਦੋਸਤ ਆ ਬਹੁਤ ਅੱਛੇ ਪਿਆਰੇ ਰਾਏ ਸਹੀ ਸਾਹਿਬ ਕੁਮਾਰ, ਮਾਸ਼ਾਅੱਲਾ ਚੈਂਪੀਅਨ ਆ, ਬਹੁਤ ਅੱਛੇ ਉਹਨਾਂ ਕੋਲ ਕਬੂਤਰ ਆ ਜੀ ਜੀ, ਕਾਲ ਸਿਰੇ ਉਹਨਾਂ ਕੋਲ ਜਿਹੜੇ ਰਿਫ ਸ਼ਾਹ ਵਾਲੇ ਉਹਨਾਂ ਨੂੰ ਕਿਹਾ ਜਾਂਦਾ ਜੀ ਜੀ, ਇਹ ਗੋਜਰੇ ਤੋਂ ਸਹੀ ਮਿਹਨਤ 'ਚ ਕਬੂਤਰ ਆਏ ਹੋਏ ਆ ਜੀ ਰਿਫ ਸ਼ਾਹ ਸਾਹਿਬ ਕੋਲ ਵੀ, ਫਿਰ ਉਹਨਾਂ ਦੇ ਉਹਨਾਂ ਦੇ ਗਾਂ ਮੌਸਨ ਹੈ ਜੀ ਮੀਆਂ ਇਮਤਿਆਜ਼ ਸਾਹਿਬ ਫੈਸਲਾਬਾਦ ਜੀ ਜੀ, ਫਿਰ ਉਹਨਾਂ ਤੋਂ ਸੀਨਾ ਪਸੀਨਾ ਅੱਗੇ ਆ ਗਈ ਜੀ ਚੀਜ਼ ਸਾਡੇ ਕੋਲ, ਠੀਕ ਹੋ ਗਿਆ, ਅਤੇ
ਉਹਨਾਂ ਕੋਲ ਮਾਸ਼ਾਅੱਲਾ ਰਾਏ ਸਾਹਿਬ ਕੋਲ 35 ਸਾਲ ਦੇ ਘਰ ਰਾਏ ਸਾਹਿਬ ਦੇ ਘਰ ਕੋਈ ਸਾਡਾ ਫਰਕ ਨਹੀਂ ਹੈ ਬਿਲਕੁਲ ਮਾਸ਼ਾਅੱਲਾ ਜਿਸ ਬੰਦੇ ਨਾਲ ਵੀ ਤਲਕ ਆ ਉਹਦੇ ਨਾਲ ਹਰ ਤਰ੍ਹਾਂ ਪੂਰਾ ਤਲਕ ਆ ਜੀ ਤੇ ਉਹਨਾਂ ਦਾ ਸ਼ੌਕ ਸੀਗਾ ਇਹ ਵੀ ਪਰਿੰਦੇ ਤੁਹਾਡੇ ਖੁੱਡੇ 'ਚ ਹੋਣੇ ਚਾਹੀਦੇ ਆ ਔਰ ਇਹ ਪਰਿੰਦੇ ਅਸੀਂ ਮਾਸ਼ਾਅੱਲਾ ਇਹਨਾਂ 'ਚੋਂ ਅੱਗੇ ਕ੍ਰਾਸ ਦੇ ਵਿੱਚ ਜਾਨਵਰ ਜਿਹੜੇ ਹੈ ਨਾ ਬੱਚਿਆਂ 'ਚ ਡਬਲ ਮੋਹਰ ਦੇ ਵਿੱਚ ਲਗਾ ਕੇ ਵੀ ਅਸੀਂ ਇਹ ਅੱਛਾ ਇਹ ਅੜਾਏ ਆ ਕਬੂਤਰ ਠੀਕ ਹੋ ਗਿਆ ਮਸਲ ਇਹਨਾਂ ਦਾ ਰਿਜ਼ਲਟ ਆਊਟ ਕਲਾਸ ਬਹੁਤ ਅੱਛਾ ਰਿਜ਼ਲਟ ਹੈ ਜੀ ਮਾਸ਼ਾਅੱਲਾ ਹੈਗਾ ਸਹੀ ਜ਼ਬਰਦਸਤ ਵੀ ਆ ਜਾਂਦੀ ਹੈ ਜੀ ਸਾਰਿਆਂ ਨਾਲ ਵੱਡੀ ਕਿ ਦੁਆ ਬਿਲਕੁਲ ਬਿਲਕੁਲ ਫਿਰ ਮੇਰੇ ਦੋਸਤ ਹੈਗੇ ਜੀ ਮਸੀਹ ਬੰਨਾਵਾ ਸਾਹਿਬ ਟੋਭਾ ਟੇਕ ਸਿੰਘ ਦੇ ਹਾਂਜੀ ਹਾਂਜੀ ਬਹੁਤ ਅੱਛੇ ਉਸਤਾਦ ਆ ਜੀ ਉਹ ਉਹਨਾਂ ਦੇ ਵੀ ਪਰਿੰਦੇ ਕਾਫੀ ਸਾਰੇ ਮੇਰੇ ਕੋਲ ਹੈ ਸਹੀ ਫਿਰ ਮੇਰੇ ਦੋਸਤ ਹੈ ਜੀ ਮਤਲਬ ਸਲਾਮ ਕਹਿ ਦਿੰਦੇ ਉਕਾਲੇ ਵੱਲੇ ਤਨਜ਼ਾਨੀਆ ਪਤਾ ਲੱਗ ਗਿਆ ਨਾ ਹਾਂਜੀ ਹਾਂਜੀ ਉਹ ਜੀ ਬਿਲਕੁਲ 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 ਇਸੇ ਤਰ੍ਹਾਂ ਬੜੇ ਅੱਛੇ ਪਿਆਰੇ ਬਾਈ ਨੇ ਮਾਸ਼ਾਅੱਲਾ ਆਦਤ ਦੇ ਬਹੁਤ ਹੀ ਨਾਈਸ ਬੰਦੇ ਨੇ ਭਾਵੇਂ ਇੱਥੇ ਮੌਜੂਦ ਹੋਣ ਨਾ ਹੋਣ ਉਹਨਾਂ ਗੱਲਬਾਤ ਹੁੰਦੀ ਰਹਿੰਦੀ ਅਤੇ ਮਾਸ਼ਾਅੱਲਾ ਬੜਾ ਮਜ਼ਾ ਆਉਂਦਾ ਉਹਨਾਂ ਨਾਲ ਗੱਲ ਕਰਨ ਦਾ ਜੀ ਔਰ ਇਨਸ਼ਾਅੱਲਾ ਜਿਹੜਾ ਨਾ ਬਹੁਤ ਜਲਦੀ ਇਨਸ਼ਾਅੱਲਾ ਉਹਨਾਂ ਦਾ ਟਾਈਮ ਫਿਕਸ ਹੋ ਗਿਆ ਵੇ ਇਕੱਠੇ ਹੋਵਾਂਗੇ ਹਾਂਜੀ ਮਾਸ਼ਾਅੱਲਾ ਬੜੀ ਜ਼ਬਰਦਸਤ ਅੱਛੀ ਗੱਲ ਕੀਤੀ ਤੁਸੀਂ ਮਿਲ ਜਾਂਦੇ ਹਾਂਜੀ ਬਸ ਮੇਰਾ ਇਹੀ ਸ਼ੌਕ ਹੈ ਜੀ ਜੀ ਬਿਲਕੁਲ ਬਿਲਕੁਲ ਇਨਸ਼ਾਅੱਲਾ ਤਾਲਾ ਸ਼ੌਕ ਅਸਲ ਤੇ ਪੂਰਾ ਉਦੋਂ ਹੀ ਹੋਏਗਾ ਕਿ ਜਿੱਦਣ ਇਹਦੇ ਤੇ ਸਾਰਿਆਂ ਅਸੀਂ ਇਫਤਤਾਹ ਕਰਾਂਗੇ ਔਰ ਇਕੱਠ ਹੋਏਗਾ ਇਨਸ਼ਾਅੱਲਾ ਜੀ ਇਨਸ਼ਾਅੱਲਾ ਸਾਰੇ ਚਿਹਰੇ ਤਸ਼ਰੀਫ ਲਿਆ ਕੇ ਆਉਣਗੇ ਇਨਸ਼ਾਅੱਲਾ ਬਿਲਕੁਲ ਇਸ ਚੀਜ਼ ਤੋਂ ਹਟ ਕੇ ਇਸ ਪ੍ਰੋਫੈਸ਼ਨਲ ਤੋਂ ਹਟ ਕੇ ਉਹ ਬੜੇ ਅੱਛੇ ਇਨਸਾਨ ਨੇ ਆਪਣਾ ਖੁਦਮ ਸਈਦ ਖਾਨ ਸਾਹਿਬ ਨੇ ਆਪਣਾ DSP ਹਾਂਜੀ ਮਧੂਰ ਸਾਹਿਬ ਨੂੰ ਅਸਲਾਮ ਅਲੈਕਮ ਮਾਸ਼ਾਅੱਲਾ ਬੜੇ ਹੀ ਪਿਆਰੇ ਭਾਈ ਨੇ ਸਾਡੇ ਬਿਲਕੁਲ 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 ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬੜੇ ਹੀ ਨਾਈਸ ਬੰਦੇ ਨੇ ਬਿਲਕੁਲ ਹਾਂਜੀ ਜੀ ਬਿਲਕੁਲ ਬਿਲਕੁਲ ਇਕੱਠੇ ਹੋਈਏ ਕਦੀ ਇਕੱਠੇ ਹੋ ਕੇ ਬਿਲਕੁਲ ਬਿਲਕੁਲ ਖੁਦਮ ਸਈਦ ਸਾਹਿਬ ਆਪ ਦੇਖ ਰਹੇ ਆ ਸੁਣ ਰਹੇ ਆ ਮਾਸ਼ਾਅੱਲਾ ਸਰ ਜੀ ਜੀ ਤੁਹਾਡੇ ਅਸਰਾਰ ਦੇ ਉੱਤੇ ਆ ਕੇ ਜਿਹੜਾ ਹੈ ਨਾ ਜੀ ਇਹ ਛੋਟਾ ਜਿਹਾ ਜਿਹੜਾ ਬਿਲਕੁਲ ਬਿਲਕੁਲ ਹਾਂਜੀ ਹਾਂਜੀ ਤੁਹਾਡੇ ਅਸਰਾਰ ਦੇ ਉੱਤੇ ਹੀ ਚਲਾਇਆ ਜੀ ਆਜੋ ਹੁਣ ਦੂਸਰੀ ਸਾਈਡ ਦੇ ਉੱਤੇ ਜੀ ਬਿਲਕੁਲ ਬਿਲਕੁਲ ਭਾਜਨ ਵੀ ਆ ਗਏ ਆ ਬੜੇ ਜੀ ਮਾਸ਼ਾਅੱਲਾ ਸਰ ਬਹੁਤ ਹੀ ਪਿਆਰੇ ਬਾਈ ਔਰ ਪਾਕਿਸਤਾਨ ਕੇ ਨਾਮਵਰ ਉਸਤਾਦ ਹਮਾਰੇ ਸਾਥ ਮੌਜੂਦ ਹੈ ਔਰ ਉਹ ਆ ਗਏ ਉਸਤਾਦ ਬਾਊ ਤਾਹਰ ਸ਼ਰੀਫ ਪਾਕ ਹੀਰੋ ਵਾਲੇ ਮਾਸ਼ਾਅੱਲਾ ਜੀ ਅਸਲਾਮ ਅਲੈਕੁਮ ਉਸਤਾਦ ਜੀ ਈਦ ਦਾ ਚੰਦ ਨਹੀਂ ਹੋਏ ਫਿਰ ਜੀ ਈਦ ਦਾ ਤਾਂ ਗੁਜ਼ਰ ਗਿਆ ਪਰ ਤੁਸੀਂ ਮਾਸ਼ਾਅੱਲਾ ਈਦ ਦਾ ਚੰਦ ਨਹੀਂ ਜੇ ਔਰ ਸੁਣਾਓ ਬਾਬਾ ਭਾਈ ਕੀ ਹਾਲ ਜੇ ਠੀਕ ਜੇ ਕੰਮ ਬਾਰ ਸਭ ਠੀਕ ਕਦਮ ਅੱਲਾ ਜ਼ਾਤ ਦਾ ਮੈਂ ਵੀ ਠੀਕ ਹਾਂ ਬਾਕੀ ਦੀਦਾਰ ਵਾਹ ਤਰਸਾ ਧਾਜੇ ਬਾਕੀ ਈਦ ਦਾ ਚੰਦ ਨਹੀਂ ਹੋਏ ਪਏ ਸੀ ਹਾਂਜੀ ਸ਼ੌਕ ਦੀ ਸੁਣਾਓ ਬਸ ਇੱਥੋਂ ਫਾਰਗ ਹੋ ਗਏ ਮੈਂ ਤੁਹਾਡੇ ਕੋਲ ਹੀ ਆਉਣਾ ਸੀ ਮੈਂ ਤਾਂ ਲੈ ਆਉਣਾ ਸੀ ਬਿਲਕੁਲ ਬਿਲਕੁਲ ਫਰਕ ਹਾਂਜੀ ਬਿਲਕੁਲ ਹਮੇਸ਼ਾ ਇਕੱਠੇ ਦੇਵੋ ਬਿਲਕੁਲ ਇਸੇ ਤਰ੍ਹਾਂ ਪਿਆਰ ਮੁਹੱਬਤ ਨਾਲ ਦੇਵੋ ਬਿਲਕੁਲ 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 ਅਹਿਮਦ ਭਾਈ ਇਨਸ਼ਾਅੱਲਾ ਆਪਕੋ ਦੂਸਰੇ ਪਰਿੰਦੋਂ ਕਾ ਵੀ ਸ਼ੌਕ ਦਵਾਏਂਗੇ ਬਹਰਹਾਲ ਅਭੀ ਉਸਤਾਦ ਬਾਊ ਤਾਹਰ ਸ਼ਰੀਫ ਪਾਕ ਹੀਰੋ ਵਾਲੇ ਹਮਾਰੇ ਸਾਹਮਣੇ ਬੈਠੇ ਹੋਏ ਇਨਸੇ ਬਾਅਦ ਥੋੜ੍ਹੀ ਸੀ ਗੱਪਸ਼ਪ ਕਰਦੇ ਹਾਂ ਉਸਤਾਦ ਜੀ ਕਿੱਥੇ ਗਏ ਸੀ ਬਲੇ ਆਦੇ ਕੋਈ ਕੰਮਾਂ ਕਾਜਾਂ ਜੀ ਬਿਜ਼ੀ ਸੀ ਚਲੋ ਜੀ ਅੱਲਾ ਪਾਕ ਖਿਆਲ ਕਰੇ ਔਰ ਸਭ ਠੀਕ ਹੈ ਤਿਆਰੀ ਕੀਤੀ ਹੈ ਸੁਦੀ ਕਿ ਨਹੀਂ ਹਜੇ ਨਹੀਂ
वायरस की वजह तो नहीं है। बिल्कुल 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 बिल्कुल। अपना उस्ताद बहुत आज शरीफ जो इनके कबूतरों को जो सा वायरस आ गया था, जिसकी वजह से ये जेठ और अपना काफ़ी जो विसाख भी मेरे ख्याल नहीं उड़ा पाए, मतलब समझ लगे ये सीजन जो सा नहीं उड़ा पाए, सेटलमेंट हो गए ने। चलो जी अल्लाह पाक जला है ना, चलो अल्लाह ख्याल करे जी, अल्लाह ख्याल रखे हमेशा तेरे से। तो इन जी जी बहू भाई तुम उत्थे पहुँचो फिर तेरे बह के ना और कबूतर का भी पूछा कि कड़ा है कि अपना मरूब भाई कह रहे थे कि बहू भाई दसन गए आके जी। ये इर्द गिर्द का जौन सा ये आपको मैं व्यू दिखा रहा हूँ उस्ताद मरूब बलोच के जौन सी छत का है, और ये सामने आप देखें तो ये मेरी उंगली की बिल्कुल सीध में जो है उस्ताद बहुत शरीफ आकिर वाली की जो सी वो छत है सामने, और बाकी ये छत का मैं आपको ये नीचे अपना मधुब भाई है नीचे जोड़े वाले कबूतर ने सारे ये जोड़ों वाले हैं, ठीक है ये सारा मैं आपको दिखा रहा हूँ, ये जोड़ों वाला सेटअप है सारा, और जितने भी उड़ने वाले कबूतर हैं बच्चे छच्चे जोन से वो सारे ऊपर यहाँ पे, ये इनका भी आपको शो करवाएंगे ऊपर से दिखाऊंगा मैं आपको सारा व्यू इसका। जी उस्ताद बहुत आहर शरीफ आके वाले जो से वो कबूतर का शौक करवाएंगे, क्योंकि मधुब भाई ने हमें कहा था कि जी बहू साहब आएंगे तो वही आपको शौक करवाएंगे और वही बताएंगे कबूतरों का। बहू जी जरा कबूतर तुम अच पले है यदा की नाम है कि घर का वे साहब कबूतर आज साहब के टैडी कबूतर ठीक हो गया अहमद मकसूद भाई कह रहे हैं शुक्र है बाबू जी भी नजर आए। छटे वाले अपने कोल भी मेरे ख्याल ने आने ओही ने सही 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 ਉਹੀ ਤਾਂ ਮੈਂ ਦੇਖਿਆ ਦੇਖਿਆ ਮੈਂ ਕਿਹਾ ਸ਼ਾਇਦ ਉਹੀ ਕਬੂਤਰ ਨੇ ਛੱਟਿਆ ਸਹੀ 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 ਇਹ ਮੀਆਂ ਸਾਹਿਬ ਦੇ ਕਬੂਤਰ ਨੇ ਹਾਂ ਉਹ ਮੇਰੇ ਕੋਲ ਸੀ ਦੇ ਉਥੋਂ ਇਹ ਸ਼ੁਰੂ ਹੋਈ ਸੀ ਨਾ ਛੱਟਿਆ ਵਾਲਾ ਮੈਂ ਰੱਖਿਆ ਅੱਛਾ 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 ਤੁਸੀਂ ਨਾਮ ਨਾ ਰੱਖਿਆ ਸੀ ਛੱਟਿਆ ਵਾਲੇ ਪਰ ਦਿੱਤੇ ਮੀਆਂ ਸਾਹਿਬ ਨਹੀਂ ਹੋਏ ਸਹੀ ਹੋ ਗਿਆ ਤੇ ਹੁਣ ਆਪਣੇ ਆਪਣਾ ਲਗਾਏ ਜੋਲੇ ਵਗੈਰਾ ਲਗਾਏ ਨੇ ਆਪਣੇ ਹਾਂਜੀ ਉਹ ਲਾਣੇ ਸ਼ੁਰੂ ਕਰ ਸਹੀ अपने नाले सब तो बड़ी गल है अपना मधुब भाई फर्क ही नहीं करते जी कि यह मेरी छत है या और छत है, उन्होंने बड़ी अच्छी गल की है, उन्होंने कहा जिथे असी खिलौने वो साड़ी अपनी छत है। बिल्कुल
ਖਰੀਦੇ ਪਏ ਨੇ ਨਾ ਬਿਲਕੁਲ ਲਾਲ ਅੱਖਾਂ ਦੇ ਅਲਮਾਰੀ ਵਾਲੇ ਤਸਵੀਰ ਵਾਲੇ ਬਣਾ ਮਸਲ ਜੋੜਾ ਲਾ ਕੇ ਤੇ ਫਿਰ ਇਹ ਬਣਾਇਆ ਠੀਕ ਹੋ ਗਿਆ ਸਹੀ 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 ਠੀਕ ਹੋ ਗਿਆ ਇਹ ਆਪਣਾ ਉਸਤਾਦ ਮਦੂਫ ਕੇ ਮੋਦੀ ਹੈ ਇੰਜ ਹੀ ਹੈ ਭਾਈ ਜਾਨ ਆਪਣਾ ਨਾਮ ਲਿਆਕਤ ਅਲੀ ਕਮਾਂਡੋ ਅੱਛਾ ਲਿਆਕਤ ਅਲੀ ਕਮਾਂਡੋ ਸਾਹਿਬ ਸੈਕਟਰ ਇੰਚਾਰਜ ਸਹੀ ਹੋ ਗਿਆ ਬੇਬੀ ਵਿਜਨ ਚੇਤਰ ਵਾਲੇ ਹਾਂਜੀ ਬਿਲਕੁਲ ਸਹੀ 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 ਮਾਸ਼ਾ ਜ਼ਬਰ ਬਿਲਕੁਲ ਬਿਲਕੁਲ ਸੈਕਟਰ ਇੰਚਾਰਜ ਆਪ ਜੀ ਆਪਣਾ ਮਕਸੂਦ ਭਾਈ ਕਹਿ ਰਹੇ ਨੇ ਕੋਈ ਲਾਲ ਪਰੀਆਂ ਦਾ ਸ਼ੋਅ ਕਰਵਾ ਦਿਓ ਅਤੇ ਆਪਣਾ ਖੁਦਮ ਸਈਦ ਖਾਨ ਸਾਹਿਬ ਜਾਂ ਜਿਹੜੇ ਕਹਿੰਦੇ ਉਹ ਕਹਿ ਰਹੇ ਨੇ ਤੁਹਾਡੀ ਵੀ ਛੱਤ ਜਿਹੜੀ ਅਸੀਂ ਵੇਖ ਲਈ ਹੈ ਜੀ ਆਪਣਾ ਖੁਦਮ ਭਾਈ ਉਹ ਆਪਣਾ ਆਪਣੇ ਸੁਣਿਆ ਹੀ ਹੋਗਾ ਆਪਣਾ ਮਧੂਰ ਭਾਈ ਨੇ ਕਿਹਾ ਤਾ ਕਿ ਜੀ ਇਨਸ਼ਾਲਾ ਛੱਤ ਦਾ ਇਫਤਤਾਹ ਕਰਦੇ ਤਾਂ ਸਾਰੇ ਭਾਈਓ ਕੋ ਜੋਨ ਸਾ ਜੀ ਉਹ ਬੁਲਾਏਗੇ ਇਕੱਠ ਕਰੇਗੇ ਇਕੱਠੇ ਹੋਣਗੇ ਤਾਂ ਇਨਸ਼ਾਲਾ ਛੱਤ ਕਾ ਜਬ ਇਫਤਤਾਹ ਕਰੇਗੇ ਤਾਂ ਇਨਸ਼ਾਲਾ ਆਪਕੋ ਵੀ ਜ਼ਰੂਰ ਬੁਲਾਏਗੇ ਮਧੂਰ ਭਾਈ ਬਿਲਕੁਲ ਜੀ ਬਿਲਕੁਲ ਉਹ ਸਾਹਮਣੇ ਦੇਖ ਲਿਓ ਆਪਣਾ ਦਿਲ ਧਿਆਨ ਰੱਖਣਗਾ ਜੀ ਬਿਲਕੁਲ ਵੈਲਕਮ ਜੀ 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 ਸਿਰਫ ਕਰੋਨਾ ਕੀ ਵਜ੍ਹਾ ਸੇ ਬਿਲਕੁਲ ਬਿਲਕੁਲ ਇਹ ਮੁਝੇ ਵੀ ਪਤਾ ਵੋ ਆਪਣਾ ਮਧੂਬ ਭਾਈ ਨੇ ਹਮਾਰੀ ਤਾਂ ਤਿਆਰੀ ਸੀ ਬਿਲਕੁਲ ਬਿਲਕੁਲ ਆਪਣਾ ਆਗਾ ਜੀ ਹੈਗੇ ਨੇ ਕੋਈ ਹੋਰ ਭਾਈ ਨੇ ਆਪਣਾ ਆਗਾ ਨਹੀਂ ਆਗਾ ਕਾਸਿਮ ਨੇ ਕੋਈ ਦੂਸਰੇ ਆਗਾ ਜੀ ਨੇ ਹਾਂਜੀ ਹਾਂਜੀ ਉਹ ਤੁਹਾਨੂੰ ਸਲਾਮ ਕਹਿ ਰਹੇ ਨੇ ਜੀ ਆਗਾ ਜੀ ਮੈਨੇ ਆਪਕੋ ਸਲਾਮ ਕਹਿ ਦੀ ਉਹਨਾਂ ਨੇ ਵਾਲੇਕਮ ਸਲਾਮ ਵੀ ਕਹਿ ਦੀ ਆਪਕੋ ਜੀ ਆਪਣਾ ਹੀਨੋ ਵਾਲਿਆਂ ਚੋਂ ਅੱਛਾ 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 ਸਹੀ ਹੋ ਗਿਆ ਹੀਨੋ ਵਾਲਿਆਂ ਚੋਂ ਮਸਲ ਜ਼ਿਆਦਾਤਰ ਆਪਣਾ ਮਧੂਬ ਭਾਈ ਕੋਲ ਜਿੰਨੀ ਬਰੀਡ ਉਹ ਤੁਹਾਡੀ ਆਪਣੀ ਉਹੀ ਨਹੀਂ ਮਸਲ ਕਿ ਜ਼ਿਆਦਾ ਸ਼ੌਕ ਤੁਹਾਡੇ ਮਸਲ ਕਬੂਤਰਾਂ ਦੇ ਵਿੱਚ ਹੋ ਰਿਹਾ ਵੇ ਮਿਹਨਤ ਕਰ ਰਹੇ ਬਿਲਕੁਲ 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 ਇਹ ਜਨਾਬ ਜੀ ਜੀ ਹਰੀ ਵਾਲਾ ਜੋੜਾ ਮੇਰੇ ਕੋਲ ਹੁੰਦਾ ਸੀ ਉਹਦੇ ਆ ਪੁੱਤਰ ਦੀ ਧੀ ਬੇਸ਼ੁਮਾਰ ਲੰਮੀਆਂ ਪਰਵਾਜ਼ਾਂ ਉਹਨਾਂ ਦੀਆਂ ਜੀ ਜੀ ਜੇਠ 'ਚ ਰਾਤ ਰਹਿ ਜਾਂਦੇ ਸੀ ਅਤੇ ਅਗਲੇ ਦਿਨ ਬੈਠਦੇ ਸੀ ਅੱਛਾ ਇਹ ਉਹਨੇ ਇਹ ਉਸ ਨਰ ਦੀ ਧੀ ਹੈ ਅੱਛਾ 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 ਆਪ ਮੇਰੇ ਕੋਲ ਉੱਠਦੇ ਸਨ ਓਏ ਉਹ ਤਾਂ ਨਹੀਂ ਤੇਰਾ ਹਿਸਾਬ ਹੋਇਆ ਸੀ ਜਦੋਂ ਜੇਠ 'ਤੇ ਤੁਸੀਂ ਪਹਿਲੇ ਨੰਬਰ 'ਤੇ ਆ ਗਏ ਅਤੇ ਦੂਸਰੇ ਨੰਬਰ 'ਤੇ ਆ ਗਏ ਸੀ ਉਹ ਵਾਲੇ ਤਾਂ ਨਹੀਂ ਜਿਹੜੇ ਰਾਤ ਉੱਤੇ ਰਹਿ ਗਏ ਅੱਛਾ ਅੱਛਾ ਵੈਸੇ ਫਿਰ ਤਾਂ ਜੀ ਡਾਈ ਦੇ ਸੀ ਲੇਕਿਨ ਬਹਿੰਦੇ ਉਹ ਸਵੇਰੇ ਸਨ ਅਗਲੇ ਦਿਨ ਅੱਛਾ ਉਹਨਾਂ ਦੀ ਆਦਤ ਸੀ ਹੈ ਭਾਵੇਂ ਉਹਨਾਂ ਨੂੰ ਦਾਣਾ ਪਾਣੀ ਦਿਓ ਜਾਂ ਨਹਾ ਦਿਓ ਉਹਨਾਂ ਨੇ ਪਹਿਣਾ ਅਗਲੇ ਦਿਨ ਆ ਗਿਆ ਉਹ ਬਾਜੀ 'ਚ ਨਹੀਂ ਪਾਏ ਇੱਕ ਵਾਰੀ ਬਾਜੀ 'ਚ ਪਾਏ ਸੀ ਪਿਆਰੇ 'ਚ ਇੱਕ ਵਾਰੀ ਬੈਠਾ 6 ਵਜ ਕੇ ਕੁਛ ਮਿੰਟ ਸਹੀ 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 ਵੈਸੇ ਅਸੀਂ ਬਾਜੀ 'ਚ ਨਹੀਂ ਕਰੀ ਸਹੀ ਉਹ ਬਹਿੰਦੇ ਨਹੀਂ ਠੀਕ ਹੋ ਗਿਆ ਇਹ ਨਸਲ 'ਚ ਨਾ ਪਾਈ ਦੀ ਉਹਦੇ 'ਚ ਆਇਆ ਹੈ ਮਾਤੀ ਜੀ ਜੀ ਠੀਕ ਹੋ ਗਿਆ ਜੀ ਜੀ ਸਹੀ ਉਹਨਾਂ ਦੀ
سید احسن صاحب کہہ رہے ہیں کہ جی میاں نذیر مرحوم کے بعد بہو تار صاحب جو سے وہ لیجنڈ ہیں جی کہ انہوں نے بعد جلے کہ جلے لیجنڈ مثلا صحیح استاد جلے وہ کہتے ہیں تسی مہربانی ہے لائق ہو تھی تمہیں دیکھا پھر کبوتر بازی کرتے ہوئے بھی پچھلا جڑا سال سی بس تھوڑا جہا کتنے اونچ نیچ ہو کے تھی رہ گئے سی پہلے نمبر تو یہ کریزوں میں پڑے ہوئے ہیں کبوتر بس جی اللہ خیال رکھے اپنے کہڑے لال طوفان جڑی ہے نا جی ہاں ہاں لال طوفان خاکی نکلتے ہیں موسم کی سلیم بھائی ماشاء اللہ جی پیر محل سے استاد معروف کو اور استاد بہو کو سلام چودھری آصف اقبال گجر صاحب کہہ رہے جی گریٹ مین گریٹ لیڈر اور جان زیب بھائی جی سلام کہہ رہے ہیں تانو اچھا بہو بھائی ایک چیز تک پوچھنی سی اے جلے کبوتر دے پرہ دے وچ کپ کپ ہی ہوندی ہے مثلا کی چیز ایسے ہی ہوندی ہے ادے دا اڈن چ کوئی فرق کی کوئی چیز کی چکر ہے اجڑا کوئی کہندے کہ کپ لگدا میرا شوگر دی بھائی تو ہتھ ہلدا ہو میں ایک جگہ تے بھائی اپنا سنیاں بھی ہے کہ جی کبوتر دے پر دے وچ کپ کپ ہی ہوے تے کبوتر اچھا ٹائم دیندا ہے اچھا ہوندا ہے کبوتر اے کی بہو بھائی اے کہ کوئی تھوڑا دسو دا ایسا مال ہے نا کی چکر دے لگتا کوئی ایسی وجہ ہوندی ہوے اے 100 دے وچوں 5% ہے گی تے جڑے 95% کبوتر اڑ دے نہیں دا مطلب اے او گندے تے نہیں ہے گے نا جنہاں چ نہیں ہے گی نہیں ہون بندے اون انسان تو لے لیندے اک مثال لے لیندے کہ انسان اگر کمزوری ہے کم دھاندا ہے انا مطلب کہ او طاقتور ہے اچھا اڑدا ہے یا کہ مثلا اچھا وجہ تو نہیں کر رہے ہوندے جی جی اے ویسے ہی کسے کبوتر دی عادت ہے گی بالکل بالکل وہ کر رہا ہوئے گا تے اسی کوئی نسل ہے کوئی عادت ہے سارے کبوتر نہیں کرتے صحیح اپنا خالد محمود صاحب سندھو جڑے کہندے او تانوں سلام کہہ رہے نے جی جی ہر کبوتر نہیں کر سکدا بالکل ہر کبوتر دے پر دے وچ کپ کپی نہیں ہوندی نہیں ہوندی تے میرا خیال ہے کہ جڑے نے نا 95% کبوتر نہیں کر رہے ہوتے 10% کبوتر کر رہے ہوتے ہیں جی کبوتر دے 100% جڑے نے بازیاں جی جڑے اڑ رہے ہوتے ہیں انہوں نے پر نہیں کر 10% کبوتر کر رہے ہوتے ہیں جڑے دوسرے 90% نے رزلٹ دے انہوں دا بھی اوتھے ہی آ رہے ہیں بالکل بالکل تے او کیوں آ رہے ہیں ہر چیز بالکل مختلف نے بالکل بالکل اسی طرح نہیں ہے گا کہ یار ادے چ اے او جے پار ہیں جے ہل رہے نے تے وہ بہت اچھا ہے جے پار نہیں ہل رہے تے وہ نہیں اچھا ہے اے کوئی نہیں ادے چ ساری وہ وجہ جڑی مینوں سمجھ دیکھو جی ہر بندے دی اپنی اپنی کہہ رہا ہے کہ اپنی اپنی سوچ ہے بالکل ہاں جی کوئی کتے لگا دا ہے کوئی کتے لگا دا ہے کل مینوں ایک بندے نے دسیا کہ جی وہ ویڈیو چلتی پئی سی اودے تے کسے نے نا جنگلی کبوتر دا شوق کرا دتا اچھا اچھا کیتا اس بندے نے میں اکل من سمجھنا بالکل اچھا کیتا انہیں پر دکھائے نے لو جی پراں دے حساب نال اچھا ہے پھر انہیں کوئی ہور دم دکھائی ہے میرے کسے بندے نے دسیا میں دیکھیا نہیں
बाकी सारे जो असने जो अंदा ए सारा कुछ है लेकिन सिर्फ की कबूतर जंगली है नहीं पूरा उतरन बिलकुल जो अस एक कबूतर देखने ओ सारिया खूबिया है जो असि चाहे कबूतर अगर सारिया खूबिया है कबूतर बाजी ले जावांगे बिलकुल बिलकुल किथे जाके खत्म करांगे खत्म है नहीं बस समझ लो जिन्होंने वर्दे जाओ नॉलेज मिलता जाता है जानवर दूसरिया चीजा सारिया वेखते रहने उस पासे नहीं ब्लड लाइन का अमल दखल बहुत ज्यादा खत्म इसी तरह चौधरी अमजद लाल ਬਾਈ ਚੱਕ ਤੋਂ ਔਰ ਮਾਸ਼ਾਅੱਲਾ ਇਹ ਉਹਦੇ ਪੁਰਾਣੇ ਕਬੂਤਰਾਂ ਚੋਂ ਹੈ ਜੀ ਬੜਾ ਜੋੜਾ ਸੀ ਟੈਡੀ ਉਹਨਾਂ ਦਾ ਮੈਂ ਤਾਂ ਜਿੱਥੇ ਵੀ ਉਹਦੇ ਜਾਨਵਰ ਲਿਆ ਕੇ ਪਾਏ ਆ ਨਾ ਜੀ ਅੱਲਾ ਦੀ ਰਹਿਮਤ ਨੇ ਬਹੁਤ ਅੱਛਾ ਲਿੰਡ ਦਿੱਤਾ ਇਸ ਮਾਦੀ ਨੇ ਨਸਲਾਂ ਦਰ ਨਸਲ ਬਹੁਤ ਅੱਛੇ ਜਾਨਵਰ ਆਏ ਠੀਕ ਜੀ ਅੱਜ ਕੱਲ੍ਹ ਜ਼ਰਾ ਉਹਨੇ ਇੰਨੇ ਅਸੀਂ ਇਹਦੇ ਆਂਡੇ ਬੱਚੇ ਲਏ ਆ ਕਮਜ਼ੋਰ ਹੋਈ ਹੋਈ ਹੈ ਜੀ ਪਰ ਮੈਂ ਚਾਹੁੰਦਾ ਜੀ ਮੈਂ ਆਪਣੇ ਭਰਾ ਦੀ ਨਿਸ਼ਾਨੀ ਦਿਖਾਵਾਂ ਜੀ जी बिलाल गुज्जर सलाम कह रहे जी मोहम्मद उस्मान भाई भी आपको जी सलाम कह रही वालेकुम सलाम ने एक अच्छा बहु होना जी जी भाजी दे दे कोई नहीं यार इधर कोई फ्रूट फ्राट तो भेज ठीक चलो राय सईद भाई जी अस्सलाम वालेकुम रूप भाई बहुत आहर साहब दसिया नहीं तुसी कबूतर वाला तो पहले तुसी शौक दा दे सुनी लाल अखां दा किहड़ा वाला लाल अखां दा कोई कई ने सिर्फ ओना को जो प्यार कर दे सी मादा जी माशाल्लाह है मेरा ख्याल है कि कोई ये 7-8 साल तो बचिया ची है जी और अज भी एदा तुसी पार वगैरह है तो चलो कंपनी है ना वैसे बहुत आड़ वजूद दी है सही ऐ मादा जी चोई सा भाई बनांगे तो ਦੱਸਿਆ ਕੋ ਨਾ ਉਹਨਾਂ ਨੂੰ ਪੁੱਛਣਾ ਪੈਂਦਾ ਹਰ ਚੀਜ਼ ਦਾ ਕਿ ਇਹ ਹੈ ਉਹਨਾਂ ਨੇ ਜੀ ਦੱਸ ਦਿੱਤਾ ਤੇ ਮੈਂ ਉੱਥੇ ਦੱਸ ਕੇ ਕੀ ਕਰਾਂ ਅੱਛਾ ਅੱਛਾ ਮੈਨੂੰ ਆ ਗਿਆ ਬਹੁਤ ਭਈ ਆਈ ਵਾ ਮਾਰੀ ਜੀ
चलो फिर ठीक है। क्यों तुम गर्मी क्यों नहीं लगती? कमर दीन सलाम अलैकुम। जान से भाई मैंने आपको पहले भी सलाम दे दिया तो बड़ा सलाम दे देता हूँ अपना बहू भाई तुम भाई सलाम कह देने जी। दिखाया लाल अखा ले फिर दिखा देंगे। फिर जी कड़ी गल अपना राय सईद भाई मतलब अयाज साहब नहीं आए, ये अचानक ही प्रोग्राम बनाया है मैंने अपना रऊफ भाई के साथ, काफ़ी दिनों से मैं कह रहा था इनको शो करना तो अचानक ही प्रोग्राम बनाया है, तो अभी इंशाल्लाह जब छत का इफ्तिताह होगा तो इंशाल्लाह ज़रूर सारे भाई जोन से हैं वो सारे मौजूद होंगे यहाँ पे, उस्ताद बहुत ताहिर शरीफ आके दो पार्टी जोन से वो सारी यहाँ पे मौजूद होगी, और जोन ये माशाल्लाह से खुद बैठे हुए हैं उस्ताद बहुत ताहिर शरीफ आके दो पार्टी वाले। राय साहब आपको भी बुलाएंगे जी। राय साहब सुन लिया आपने, ताहिर भाई कह रहे जी आपको भी बुलाएंगे हम। उस्ताद मियाँ फैसल एडवोकेट भाई जी इस्लाम कह रहे हैं तुम हीनो दिखा दें जी ओरिजिनल कलर में और आंख आंख में इफ्तखार भाई जले ने और सलाम कह रहे ने अपना फैसल भाई जफ्फी वाला, तो वो तो जब खड़े होंगे तब जफ्फी डाल देंगे इनको, तो कह रहे जफ्फी वाला सलाम दियो जी जी उन्होंने कह रहा जी वालेकुम अस्सलाम जी। अपना है भी टैडी है लग जाए। अच्छा बाबू भाई पहले मैंने कबूतर दसो कि हीनो वाले है। हाँ जी जी भाई चेक कर लें हीनो वाले कबूतर आपके फरमाइश पे उस्ताद बहुत आर शरीफ साहब जो उनसे वो शो करवा रहे हैं। आमिर हरून वालेकुम अस्सलाम। बहू भाई कोई कोई कबूतर की किसी पिछे कोई स्टोरी वगैरह जी हैगी कोई दसो हिंदू वाले ना की चक्कर है कोई इन्होंने कोई स्टोरी दस दियो कोई जी जी ਮਾਦੀ ਉੱਡਦੀ ਸੀ ਵੱਡੇ ਸਾਈਜ਼ ਦੀ ਅੱਛਾ ਜਿਹੜਾ ਵੱਡਾ ਕਬੂਤਰ ਸੀ ਨਾ ਹਿੰਨ ਵਾਲਾ ਮੀਆਂ ਸਾਹਿਬ ਵਾਲਾ ਜੀ ਜੀ
ਮਾਦੀ ਉੱਥੋਂ ਆਈ ਸੀ ਅਤੇ ਉਹਦਾ ਸਾਇਜ਼ ਸੀ ਵੱਡਾ ਨਰਮ ਹੁੰਦਾ ਠੀਕ ਅਤੇ ਉਹਦਾ ਨਾਂ ਫਿਰ ਹੀਨੂ ਰੱਖ ਦਿੱਤਾ ਅੱਛਾ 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 ਉਹ ਬਸ ਬਸਾਂ ਦੀ ਵਜ੍ਹਾ ਤੋਂ ਤੁਸੀਂ ਇਹਦਾ ਉਹ ਥੋੜ੍ਹੀ ਲੰਬੀ ਸੀ ਥੋੜ੍ਹੀ ਵੱਡੀ ਸਾਇਜ਼ 'ਚ ਨਰਮ ਜਿੱਡੀ ਸੀ ਅੱਛਾ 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 ਸਹੀ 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 ਉਹਦੀ ਵਜ੍ਹਾ ਤੋਂ ਉਹਦਾ ਨਾਮ ਹੀਨੂ ਲੈ ਪਾਇਆ ਠੀਕ ਹੋ ਗਿਆ ਠੀਕ ਹੋ ਗਿਆ ਸਹੀ ਜ਼ਬਰਦਸਤ ਮੇਰੇ ਕੋਲ ਤਾਂ ਇਹ ਸਟੋਰੀ ਹੋਰ ਕਿਸੇ ਕੋਲ ਕੋਈ ਹੋਰ ਹੋਏਗੀ ਮੈਨੂੰ ਉਹਦੇ ਬਾਰੇ ਨਹੀਂ ਪਤਾ ਅੱਛਾ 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 ਮਸਲ ਸਹੀ ਮਸਲ ਜਿਹੜੇ ਤੁਹਾਡੇ ਬਬੂ ਤੁਹਾਡੇ ਤੁਸੀਂ ਨਾਮ ਰੱਖਿਆ ਉਹ ਇਸ ਵਜ੍ਹਾ ਤੋਂ ਰੱਖਿਆ ਤੁਸੀਂ ਠੀਕ ਹੋ ਗਿਆ ਠੀਕ ਹੋ ਗਿਆ ਹਾਂ ਕੋਈ ਹੋਰ ਚੋਰੀ ਬਿਲਕੁਲ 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 ਹਾਂਜੀ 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 ਬਿਲਕੁਲ ਬਿਲਕੁਲ ਇਸੇ ਤਰ੍ਹਾਂ ਹੀ ਸਹੀ ਹੋ ਗਿਆ ਠੀਕ ਠੀਕ ਜਿੰਨੇ ਵੀ ਦੋਸਤਾਂ ਕੋਲੋਂ ਗਏ ਆ ਮਾਸ਼ਾਅੱਲਾ ਬਹੁਤ ਅੱਛਾ ਉਹਨਾਂ ਦਾ ਰਿਜ਼ਲਟ ਆਇਆ ਠੀਕ ਹੋ ਗਿਆ ਪਰ ਇੱਕ ਗੱਲ ਜ਼ਰੂਰ ਆ ਕਿ ਜਦੋਂ ਦੇ ਅਸੀਂ ਭਾਈ ਉਹਨਾਂ ਦੇ ਦੇਖੇ ਔਰ ਗਾਉਣ ਲੱਗ ਗਏ ਹੈ ਜੀ ਜੀ ਇਹ ਮਾਸ਼ਾਅੱਲਾ ਬਹੁਤ ਅੱਛੇ ਸਹੀ ਆਪਣਾ ਫੈਸਲ ਭਾਈ ਪੁੱਛਦੇ ਪਏ ਨੇ ਕਿ ਇਹਨਾਂ ਦੇ ਰਿਕਾਰਡ ਦੇ ਬਾਰੇ 'ਚ ਵੀ ਦੱਸੋ ਇਹ ਹੀਨੂ ਵਾਲਿਆਂ ਦੇ ਬਾਰੇ 'ਚ ਹੀਨੂ ਵਾਲਿਆਂ ਦੇ ਬਾਰੇ 'ਚ ਦੱਸੋ ਕਿ ਇਹਨਾਂ ਦੇ ਰਿਕਾਰਡ ਜਿਹੜੇ ਕਾਇਮ ਕੀਤੇ ਨੇ ਉਹ ਵੀ ਦੱਸੋ ਤਫਸੀਲ ਨਾਲ ਦੱਸੇ ਤੇ ਨਹੀਂ ਜਾ ਸਕਦੇ ਕਿਸੇ ਟਾਈਮ ਟਾਈਮ ਕੱਢ ਕੇ ਆਓ ਮੈਂ ਲਿਖ ਕੇ ਦੇ ਸਕਦਾ ਬੜੀ ਲੰਮੀਆਂ ਗੱਲਾਂ ਨੇ ਅੱਛਾ ਇਹਨਾਂ ਦੀ ਬੜੀਆਂ ਲੰਮੀਆਂ ਕਹਾਣੀਆਂ ਨੇ ਅੱਛਾ ਸਹੀ ਅਗਰ ਤੁਸੀਂ ਅੱਲਾ ਛੱਤ ਲਾਈਵ ਹੋਏ ਤੇ ਉੱਥੇ ਇਹ ਗੱਲ ਛੇੜ ਲਾਂਗੇ ਬੜੇ ਲੰਮੇ ਰਿਕਾਰਡ ਨੇ ਜੀ ਜੀ ਇਨਸ਼ਾਅੱਲਾ ਤਾਲਾ ਅੱਲਾ ਦੇ ਹੁਕਮ ਨਾਲ ਅੱਛਾ ਜੀ ਸਹੀ ਸਹੀ ਕੋਈ ਸਾਲ ਐਸਾ ਨਹੀਂ ਜਿਹੜੇ ਇਹਨਾਂ ਦੇ ਰਿਕਾਰਡ ਨਹੀਂ ਬਣੇ ਤੇ ਸਹੀ ਮਸਲ ਕਿ ਜਦੋਂ ਵੀ ਉਡਾਏ ਨੇ ਕਿਸੇ ਵੀ ਬਾਜ਼ੀ 'ਚ ਇਹਨਾਂ ਦਾ ਰਿਕਾਰਡ ਕਾਇਮ ਕੀਤਾ ਹੀ ਕੀਤਾ ਛੋਟੇ ਮਸਲ ਫਰਜ਼ ਕਿਹਾ ਜਾਵੇ ਕਿ ਜੀ ਇਹ ਕਬੂਤਰ ਜਿਹੜੇ ਬੇਨਿਆਬ ਕਬੂਤਰ ਨੇ ਬਹੁਤ ਅੱਛੇ ਕਬੂਤਰ ਨੇ ਸਹੀ ਕਿ ਜਿੰਨੀ ਵੀ ਇਹਨਾਂ ਨੇ ਤਾਰੀਫ ਕੀਤੀ ਜੇ ਘੱਟ ਸਹੀ ਕਿ ਮਸਲ ਰਿਕਾਰਡਿਡ ਕਬੂਤਰ ਨੇ ਆਪਸ ਵਿੱਚ ਲੱਗੇ ਤੇ ਨੇ ਹਾਂ ਜਿੱਥੋਂ ਇਹ ਬਣੇ ਸੀ ਜੀ ਜੀ ਮੀਆਂ ਸਾਹਿਬ ਦੇ ਘਰ ਦਾ ਨਾਰ ਵੀ ਮਾਸੀ ਵੀ ਜੀ ਜੀ ਗੋਜੇ ਵਾਲੀ ਮਾਸੀ ਹਿੰਦੋ ਵਾਲਾ ਨਾਰ ਉੱਥੋਂ ਇਹ ਫਿਰ ਬਣੇ ਪਹਿਲੇ ਦੇ ਉੱਡਦੇ ਹੀ ਹੈਗਾ ਸਾਹਮਣਾ ਜਿਹੜਾ ਗੋਜੇ ਵਾਲਾ ਕਬੂਤਰ ਉੱਡਦਾ ਸੀ ਗੋਜੇ ਵਾਲੀਆਂ ਮਾਦੀਆਂ ਉੱਡਦੀਆਂ ਸੀ ਜੀ ਜੀ ਅਤੇ ਹਿੰਦੋ ਵਾਲੇ ਨਾਰ ਹਿੰਦੋ ਵਾਲੀਆਂ ਮਾਦੀਆਂ ਉੱਡਦੀਆਂ ਸੀ ਫਿਰ ਇਹ ਅੱਗੋਂ ਫਿਰ ਤੁਰ ਪਏ ਆਪਸ 'ਚ ਲਾ ਕੇ ਹਾਂਜੀ ਉਦੋਂ ਜਿਹੜਾ ਇਹਨਾਂ 'ਚੋਂ ਲਾ ਕੇ ਨਿਕਲਿਆ ਸੀ ਨਾ ਰੋਜੇ ਵਾਲੀ ਮਾਦੀ ਦੇ ਹਿੰਦੂ ਨਾਰ 'ਚੋਂ ਜੀ ਜੀ ਉਹ ਭਾਈ ਚੇਅਰਮੈਨ ਦੇ ਨਾਂ ਤੋਂ ਮਾਦੀ ਇੱਕ ਉੱਡਦੀ ਸੀ ਇੱਕ ਮੇਰੇ ਨਾਂ ਤੋਂ ਉੱਡਦੀ ਸੀ ਸਹੀ ਉਸ ਟਾਈਮ ਉਸ ਮਾਦੀ ਨੇ ਚਾਰ ਦਿਨਾਂ ਦੀ 47 ਘੰਟੇ ਅਤੇ ਮੇਰਾ ਖਿਆਲ ਹੈ 44 ਮਿੰਟ ਜਾਂ 35 ਮਿੰਟ ਐਵਰੇਜ ਬਣਾਈ ਸੀ ਚਾਰ ਦਿਨਾਂ ਦੀ ਮਲਿਕ ਮੋਹਸਿਨ ਭਾਈ ਜੀ ਵਾਲੇਕੁਮ ਅਸਲਾਮ ਜ਼ੈਨ ਖਾਨ ਬਹੁਤ ਸ਼ੁਕਰੀਆ ਲਾਲ ਤੂਫਾਨ ਜਿਹੜੇ ਨੇ ਨਾ ਜੀ ਉਹ ਕ੍ਰਾਸ ਹੋਏ ਲਾਲ ਤੂਫਾਨਾਂ ਚੋਂ ਹਾਂਜੀ ਲਾਲ ਤੂਫਾਨ ਦੇ ਟੈਡੀ ਕ੍ਰਾਸ ਹੋਏ ਸਹੀ ਲਾਲ ਤੂਫਾਨ ਲਾਲ ਤੂਫਾਨ ਕਬੂਤਰ ਤੇ ਟੈਡੀ ਦੋਵਾਂ ਦਾ ਕ੍ਰਾਸ ਹੋ ਗਿਆ ਬੰਦੇ ਦਾ ਸਹੀ ਜ਼ਬਰਦਸਤ
ਪੁਰਾਣੇ ਕਬੂਤਰ ਨਹੀਂ ਮੈਂ ਦੱਸੇ ਹੈਗੇ ਨੇ ਜਿਹੜੇ ਉਹਨਾਂ ਨੇ ਮੋਇਨ ਸਾਹਿਬ ਦਾ ਨਾਂ ਲਿੱਤਾ ਹੈਗਾ ਹਾਂਜੀ ਹਾਂਜੀ ਮਜ਼ਾਂਗ ਵਾਲ ਜੀ ਜੀ ਉਹ ਕਬੂਤਰ ਨੇ ਠੀਕ ਇਹਨਾਂ ਕੋਲ ਪੁਰਾਣੇ ਲੱਗੇ ਆ ਰਹੇ ਜ਼ਬਰਦਸਤ ਠੀਕ ਹੋ ਗਿਆ ਚਲੋ ਤੁਸੀਂ ਜੋਸ਼ ਪੀ ਲਓ ਮੈਂ ਜ਼ਰਾ ਨਹੀਂ ਮੈਂ ਪੀਤਾ ਕੋਈ ਨਹੀਂ ਮੈਂ ਪੀਤਾ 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 ਬਾਕੀ ਇਹ ਮੈਂ ਆਪਕੋ ਥੋੜ੍ਹਾ ਸਾ ਬੀਚ ਮੈਂ ਵਕਫਾ ਲੈ ਰਹੇ ਹੈ ਬਾਕੀ ਇਹ ਮੈਂ ਆਪਕੋ ਇਨਕੇ ਜੋੜੋਂ ਕਾ ਸੈਟਅਪ ਦਿਖਾ ਰਹਾ ਹੂੰ ਯੇ ਇਨਕਾ ਜੋੜੋਂ ਕਾ ਸੈਟਅਪ ਹੈ ਯੇ ਆਪਣਾ ਸਾਰਾ जी अपना फैसल भाई मैं भी आपका जौन साहब पैगाम वगैरह जौन साहब अभी मैं अपना ताहिर भाई को दिखा देता हूँ और बाकी जौन साहब ये मैं शो करवा दूँ ये सारा किधर गया दोबारा नई वीडियो बनाते हैं ऊपर वाले कबूतर क्योंकि ये हो गई है काफी लंबी 46 मिनट हो गए हैं इसको वीडियो को तो दोबारा इंशाल्लाह नए तरीके के साथ नए मजी मजी बातों के साथ आप दोबारा मौजूद होंगे तो इंशाल्लाह कहीं मत जाइएगा इंशाल्लाह दोबारा जो तकरीबन 5 मिनट बाद दोबारा ऑनलाइन होते हैं हम